ਉਹ ਗਾਂ ਹੋ ਜਾ ਕਿਤੇ, ਗਾਂ ਹੋ ਜਾ, ਮਾਰ ਮਾਰ ਕੇ ਤੇਰਾ ਮੈਂ ਤੰਗ ਕੀਤਾ ਹੋਇਆ ਮੈਨੂੰ। ਉਹ ਨਦੀਮ ਕੀ ਹੋਇਆ ਟਾਈਸਨ ਨੂੰ? ਮੈਂ ਇਹਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਾਉਣਾ ਚਾਹੁੰਦਾ, ਉਹ ਖੋਤੇ ਦਾ ਖੋਤਾ। ਓਏ ਹੈਲੋ, ਕਿਹਨੂੰ ਡਾਕਟਰ ਬਣਾਉਣਾ ਚਾਹੁੰਦਾ? ਨਹੀਂ ਜਦੋਂ ਇਹਨੇ ਗੱਲ ਹੀ ਨਹੀਂ ਮੰਨਣੀ ਕੋਈ। ਓਏ ਗੋਗੇ ਇੱਧਰ ਆ ਜਾ ਇੱਧਰ। ਹੈਲੋ, ਨਹੀਂ ਨਹੀਂ ਤੁਸੀਂ ਤਾਂ ਬੈਠੋ, ਉਹਦਾ ਨਾਂ ਬਦਲ ਫਿਰ ਨਾ। ਹਾਂਜੀ ਬਿਲਕੁਲ, ਅਤੇ ਅੱਜ ਚਿਲਤਨ ਪਿਓਰ ਦੀ ਇੱਕ ਨਵੀਂ ਆਈਟਮ ਆਈ ਆ ਜੀ। ਉਹ ਕਿਹੜੀ ਜੀ? ਇਹ ਜੀ ਟੀ ਟ੍ਰੀ ਐਂਟੀ ਐਕਨੀ। ਟੀ ਟ੍ਰੀ ਯਾਨੀ ਕਿ? ਟੀ ਟ੍ਰੀ ਦਾ ਚਾਹ ਦੇ ਪੱਤੇ ਨਹੀਂ ਹੁੰਦੇ, ਪੱਤੀਆਂ ਚਾਹ ਦੀਆਂ, ਚਾਹੇ ਜਿਹੜੀ ਅਸੀਂ ਪੀਂਦੇ ਹਾਂ, ਇਹ ਉਹਨਾਂ ਨੂੰ ਉਹਨਾਂ ਨੇ ਇੱਕ ਫਾਰਮੂਲਾ ਬਣਾ ਕੇ। ਐਂਟੀ ਐਕਨੀ ਦਾ ਮਤਲਬ ਆ ਵੀ ਜਿਹੜੇ ਸਾਡੇ ਦਾਗ ਧੱਬੇ ਅਤੇ ਛੋਟੇ ਛੋਟੇ ਦਾਣੇ ਨਹੀਂ ਬਣੇ ਹੁੰਦੇ ਚਿਹਰੇ 'ਤੇ, ਦਾਣੇ 'ਤੇ ਨਿਕਲਦੇ ਹੀ ਨਹੀਂ, ਡਰ ਕੇ ਪਿੱਛੇ ਚਲੇ ਜਾਂਦੇ, ਅਤੇ ਉਹ ਉਹਨਾਂ ਵਾਸਤੇ ਇਹ ਬੜਾ ਫੇਸ ਵਾਸ਼ ਅੱਛਾ ਵਾ। ਇਹ ਰਾਤ ਨੂੰ ਸੌਣ ਲੱਗਿਆ ਲਾਉਣਾ ਜੀ? ਹਾਂਜੀ, ਨਹੀਂ ਸੌਣ ਲੱਗਿਆ ਨਹੀਂ, ਜਦੋਂ ਵੀ ਤੁਹਾਡਾ ਦਿਲ ਕਰੇ ਇੱਕ ਦੋ ਤਿੰਨ ਮਰਤਬਾ ਤੁਸੀਂ ਫੇਸ ਵਾਸ਼ ਕਰਨਾ, ਜਿਸ ਤਰ੍ਹਾਂ ਰੂਟੀਨ 'ਚ ਕਰਦੇ ਹੋ। ਸਪੈਸ਼ਲੀ ਜਦੋਂ ਤੁਸੀਂ ਬਾਹਰੋਂ ਆਉਣਾ ਵਾ ਨਾ, ਜਦੋਂ ਪੋਲਿਊਸ਼ਨ 'ਚੋਂ ਗਰਦੋ ਗਬਾਰ 'ਚੋਂ ਆਉਣਾ, ਅਤੇ ਇਹਦੇ ਨਾਲ ਘਰ ਆਉਂਦੇ ਤੁਸੀਂ ਸਿੱਧਾ ਵਾਸ਼ਰੂਮ 'ਚ ਜਾਣਾ, ਔਰ ਮੂੰਹ ਧੋਣਾ, ਔਰ ਇਹਨੂੰ ਕੱਢ ਕੇ ਨਾ ਹਲਕਾ ਜਿਹਾ ਇੱਥੇ ਪਾ ਕੇ ਅਤੇ ਲਾ ਲੈਣਾ। ਕਿਉਂ ਜੀ? ਹਾਂਜੀ ਬਿਲਕੁਲ ਇਸ ਤਰ੍ਹਾਂ ਹੀ ਆ। ਅੱਖ ਨਾ ਕੋਈ ਚਪਕਾਵੇ, ਮੋਬਾਈਲ ਨੂੰ ਪੜਥੂ ਪਾਵੇ, ਇਹਨੂੰ ਹਰ ਵੇਲੇ ਵੇਖੀ ਜਾਵੇ ਲਬੇਲਾ ਟੀਵੀ। ਗੱਲ ਸੁਣ ਮੇਰਾ ਪੁੱਤ ਮੇਰਾ ਚਾਹਨੇ, ਸਾਰੀ ਦੁਨੀਆ ਗਈ ਇਹਨੂੰ ਮਾਨੇ, ਇਹ ਚੈਨਲ ਨੰਬਰ 1 ਲਬੇਲਾ ਟੀਵੀ। ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ, ਲੋਕਾਂ ਦੇ ਹਸੇਲੀ ਜਿਹੜਾ ਹਰ ਸ਼ਹਿਰ ਵਿੱਚ ਜਾਵੇ। ਅੱਛਾ, ਇਹ ਇਹਨੂੰ ਨਾ ਥੋੜ੍ਹੀ ਜਿਹੀ ਜਿਵੇਂ ਗਰਮੀ ਨਹੀਂ ਹੋ ਜਾਂਦੀ? ਹਾਂਜੀ। ਇਹਨਾਂ ਨੂੰ ਵੀ ਗਰਮੀ, ਮੈਂ ਐਜ਼ ਏ ਡਾਕਟਰ ਇਹਨੂੰ ਮੈਂ ਤੁਹਾਨੂੰ ਮੈਡੀਸਨ ਲਿਖ ਦਿੰਦਾ ਵਾਂ, ਅਤੇ ਸੁਬਾ ਸ਼ਾਮ ਦੁਪਹਿਰ ਜਿਹੜਾ ਨਾ ਇਹਨੂੰ ਦੇਣਾ ਵਾ, ਅਤੇ ਬਾਜਰਾ ਦਿਓ ਨਾ ਤੁਸੀਂ। ਆਲਰੇਡੀ ਕੀ ਪਾਉਂਦੇ ਇਹਨੂੰ? ਦਾਣਾ ਹੀ ਪਾਉਂਦੇ ਜੀ, ਦੂਸਰਾ ਹੀ ਜਿਹੜਾ। ਨਹੀਂ ਦਾਣਾ ਪਾਉਣਾ ਤਾਂ ਮਾੜੀ ਗੱਲ ਆ ਨਾ, ਇੱਥੇ ਬੰਦੇ ਕਹਿੰਦੇ ਯਾਰ ਆ ਦੇਖ ਲੈ ਸਾਡੀ ਲੜਾਈ ਕਰਾਤੀ, ਇਹ ਫਲਾਣੇ ਬੰਦੇ ਨੇ ਦਾਣਾ ਪਾਇਆ ਸੀ, ਉਹ ਤਾਂ ਕੰਮ ਨਾ ਕਰੋ ਤੁਸੀਂ। ਡਾਕਟਰ ਸਾਹਿਬ ਉਹ ਦਾਣਾ ਨਹੀਂ, ਇਹਨਾਂ ਦਾ ਮੁਰਗੀਆਂ ਦਾ। ਨਹੀਂ ਹੋਰ ਤੁਸੀਂ ਇਹਨੂੰ ਲੁੱਡੋ ਦਾ ਦਾਣਾ ਪਾਉਂਦੇ ਹੋ? ਪਹਿਲਾਂ ਲਾ ਮੈਂ ਤੁਹਾਨੂੰ ਦੇ ਦਿੰਦਾ ਮੈਡੀਸਨ ਲਿਖ ਕੇ, ਅਤੇ ਡਾਕਟਰ ਸਾਹਿਬ ਅੱਛੀ ਜੀ ਦੇਣਾ ਦਵਾਈ। ਆ ਇਹਨੂੰ ਟੈਂਪਰੇਚਰ ਰੱਖੋ ਨਾ ਇਹਦਾ ਪੂਰਾ, ਜਿਹੜਾ ਖੁੱਡੇ ਦੇ ਅੰਦਰ ਨਾ, ਅਤੇ ਉਹਦਾ ਟੈਂਪਰੇਚਰ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਮੌਸਮ ਵੀ ਥੋੜ੍ਹਾ ਜਿਹਾ ਹਾਰਡ ਹੀ ਆ, ਗਰਮੀ ਹੈਗੀ ਆ। ਦੇਖੋ ਨਾ ਬੋਲਦੀ ਨਾ, ਸਾਰੀ ਬਾਤ ਉਹਨੇ ਬੋਲਣਾ ਹੀ, ਉਹ ਕਿਹੜਾ ਗੂੰਗੀ ਆ। ਨਹੀਂ ਨਹੀਂ ਅੱਗੇ ਸਹੀ ਬੋਲਦੀ ਸੀ, ਹੁਣ ਨਾ ਜਿਹੜਾ ਜਿਸ ਤਰ੍ਹਾਂ ਗਲਾ ਦਰਦ ਕਰਦਾ ਨਾ ਇਸ ਤਰ੍ਹਾਂ। ਉਹ ਗਲਾ ਦਰਦ ਕਾਲਾ ਕੁਛ ਚੀਜ਼ ਐਸੀ ਖਾ ਬੈਠੀ ਆ ਮੇਰਾ ਖਿਆਲ ਕੁਪਾ ਨੇ, ਮੁਰਗੀ ਮਿੰਟ ਮਾਰ ਗਰੇਟਾ ਪੀ ਬੈਠੀ ਹੈ। ਉਹ ਗਾਂ ਹੋ ਜਾ ਕਿਤੇ, ਗਾਂ ਹੋ ਜਾ, ਮਾਰ ਮਾਰ ਕੇ ਤੇਰਾ ਮੈਂ ਤੰਗ ਕੀਤਾ ਹੋਇਆ ਮੈਨੂੰ। ਉਹ ਨਦੀਮ ਕੀ ਹੋਇਆ ਟਾਈਸਨ ਨੂੰ? ਭਾਜੀ ਇਹਨੂੰ ਖਾਂਸੀ ਲੱਗੀ ਏ, ਨਜ਼ਲਾ ਬੁਖਾਰ, ਸਾਰੀ ਰਾਤ ਸਾਨੂੰ ਵੀ ਨਹੀਂ ਸੌਣ ਦਿੰਦਾ ਏ, ਤੇ ਨਾਲ ਨਾ ਇਹਦੇ ਨਾਲ ਸੌਇਆ ਕਰ ਫਿਰ। ਕੀ ਕਰੀਏ, ਇਹਨੂੰ ਵੱਖਰਾ ਵੀ ਸਮਾਇੰਦਾ, ਸਾਨੂੰ ਤਾਂ ਵੀ ਮੁਸੀਬਤ ਪਾਈ ਇਹਨੇ। ਨਹੀਂ ਟਾਈਸਨ ਹੈ ਤੇ ਚੰਗਾ, ਖੰਘਦਾ ਬੜਾ ਏ ਭਾਜੀ। ਇਹਨੂੰ ਸੀਰਪ ਲੈ, ਡਾਕਟਰ ਸਾਹਿਬ ਬੈਠੇ ਆ? ਹਾਂਜੀ ਬੈਠੇ ਨੇ, ਟਾਈਮ ਲਿਆ ਸੀ ਇਹਨਾਂ ਕੋਲ, ਮਿਲ ਗਿਆ ਨਹੀਂ ਬੈਠੇ। ਇਹ ਹੁਣ ਦਾ ਗਲਾ ਬੈਠਾ ਜਾਂ ਸਹੀ ਆ? ਵੇਖੋ ਦਵਾਈ ਦਵੀ ਦਿੰਦੇ ਆ ਜਾ ਕੇ। ਚਲੋ ਜਿੰਨੇ ਦਿਨ ਨਹੀਂ ਇਹ ਭੌਂਕਦਾ ਇਹਦੀ ਜਗ੍ਹਾ ਤੂੰ ਭੌਂਕ, ਠੀਕ ਹੈ। ਗਾਂ ਹੋ ਜਾ ਕਿਤੇ, ਇੱਧਰ ਮੈਨੂੰ ਨਾ ਸਤਾ, ਮੈਂ ਤੈਨੂੰ ਕਹਿਣ ਦਿਆਂ ਇੱਧਰ ਹੋ ਜਾ। ਫਿਰ ਉੱਧਰ ਨੂੰ ਜਾਂਦਾ, ਪਤਾ ਨਾ ਵੀ ਸਾਹਮਣੇ ਡਾਕਟਰ ਬੈਠਾ, ਤਾਂ ਡਰਦਾ, ਤਾਂ ਡਰਦਾ। ਹੁਣ ਹੁਣ ਨਹੀਂ ਤੁਰਦਾ, ਹੁਣ ਤੈਨ ਲੈ ਕੇ ਦੇਣਾ ਤੈਨੂੰ ਦਵਾਈ। ਹੜਦਾ ਹੀ ਨਹੀਂ ਸੀ, ਨੱਕ 'ਚ ਦਮ ਕੀਤਾ ਮੇਰੇ। ਇਹ ਤੁਸੀਂ ਦੇਣੀ ਹੈ ਇਹਨੂੰ, ਠੀਕ ਹੋ ਗਿਆ ਜੀ, ਇਹ ਲੈ ਲਓ ਜਾ ਕੇ, ਅੱਛਾ ਅਤੇ ਬਿਹਤਰ ਹੋ ਜਾਏਗਾ। ਹਾਂ ਇਹਦੀ ਕੇਅਰ ਕਰੋ ਜ਼ਰਾ ਘਰ ਨਾ।
ਇਹ ਤਿੰਨ ਟਾਈਮ ਦੇਣੀ ਜੀ? ਤਿੰਨ ਟਾਈਮ ਦੇ ਦਿਓ, ਜਦੋਂ ਆਰਾਮ ਆ ਜਾਏ ਤੇ ਇੱਕ ਦਫਾ ਫੇਰ ਚੈੱਕਅਪ ਕਰਾ ਲੈਣਾ। ਉਹ ਡੈਡੀ ਕੀ ਹੋਇਆ ਕੁੱਕੜ ਨੂੰ? ਬਸ ਜੀ ਪਾਣੀ ਪਲਾਉਣਾ ਤੇ ਕੰਬ ਦਾ ਗਰਮ ਕਰਾ ਦੇ ਬਾ, ਗਰਮ ਕਰਕੇ ਪੀਆ। ਤਬੀਅਤ ਨਹੀਂ ਠੀਕ ਸੀ ਇਹਦੀ। ਤੂੰ ਆਪ ਹੋਏਗਾ, ਗਾਲਾਂ ਨਾ ਕੱਢ। ਅਸਲਾਮ ਵਾਲੇਕੁਮ ਜੱਟ ਸਾਹਿਬ। ਵਾਹਿਗੁਰੂ ਸਲਾਮ। ਕੀ ਹਾਲ ਆ ਜੀ? ਠੀਕ ਠਾਕ। ਇਹ ਅੜੀ ਕਰਦਾ ਬਹੁਤ ਜ਼ਿਆਦਾ। ਅੜੀ ਕਰਦਾ? ਹਾਂ, ਖੋ ਰੇੜੀ 'ਚ ਬੰਨ੍ਹਦਾ ਵਾ ਵਿੱਚੋਂ ਸਾਜ ਚੜਾ ਕੇ ਦੌੜਦਾ, ਅਤੇ ਦੋ ਕੀਟਾਂ ਲੱਦੀ ਦੀਆਂ ਅਤੇ ਬਾਕੀ ਤੁਰ ਪੈਂਦਾ ਵੀ ਬਾਕੀ ਤੇਰੇ ਪਿਓ ਨੇ ਚੁੱਕਣੀਆਂ। ਹੈਂ? ਨਹੀਂ ਨਹੀਂ ਇਹ ਤਾਂ ਬੁਰੀ ਗੱਲ ਵਾ, ਲੇਕਿਨ ਬਿਠਾਓ ਪੇਸ਼ੈਂਟ ਨੂੰ ਤੁਸੀਂ। ਕਿੱਥੇ? ਤੁਸੀਂ ਆ ਜਾਓ ਜਾਂ ਇਸ ਜਗ੍ਹਾ 'ਤੇ। ਮੈਂ ਹੀ ਆਉਣਾ, ਪੇਸ਼ੈਂਟ ਕਿਹੜਾ ਬਹਿਣਾ ਇੱਥੇ। ਇੱਧਰ ਹੋ ਜਾਓ, ਇੱਧਰ ਮੈਂ ਤੇਰੀ ਅੱਜ ਇੱਧਰ ਹੋ। ਡਾਕਟਰ ਸਾਹਿਬ ਚੈੱਕ ਕਰੋ ਇਹਨੂੰ, ਬਹੁਤ ਸਤਾਇਆ ਇਹਨੇ ਮੁਹੱਲੇ 'ਚ ਲਾਹਵੇਂ, ਦਲੱਤੀਆਂ ਮਾਰਦਾ। ਹਾਂਜੀ ਦਲੱਤੀਆਂ। ਇਹ ਲੇਟੀਆਂ ਨਹੀਂ ਲੈਂਦਾ, ਲੇਟੀਆਂ ਮਿੱਟੀ 'ਚ ਲੇਟਦਾ ਹੀ ਨਹੀਂ। ਮਿੱਟੀ 'ਚ ਨਹੀਂ ਲੇਟਦਾ? ਕੀ ਕਹਿੰਦਾ? ਮੈਟਰਸ ਵਿਛਾਓ ਥੱਲੇ। ਹਾਂਜੀ ਕੀ ਕਹਿੰਦਾ ਇਹ ਮਸਲਾ? ਕੀ ਗੱਲ ਆ? ਕਹਿਣਾ ਕੀ ਆ, ਬਸ ਤੰਗ ਕੀਤਾ ਇਹਨੇ ਯਕੀਨ ਕਰ ਮੁਹੱਲੇ 'ਚੋਂ, ਸ਼ਿਕਾਇਤਾਂ ਇਹਦੀਆਂ ਇੰਨੀਆਂ, ਮੈਂ ਹੁਣ ਅੰਦਰ ਬੰਨਣ ਲੱਗ ਪਿਆ। ਖਾਧਾ ਕੀ ਸੀ ਜੀ? ਉਹ ਰਾਤ ਦੀ ਬਜੀ ਰੋਟੀ ਸੀ, ਗੋਭੀ ਸੀ ਅਤੇ ਇੱਕ ਚਾਹ ਦੀ ਪਿਆਲੀ ਸੀ ਭਾਜੀ। ਨਹੀਂ ਮੈਂ ਇਹਦਾ ਪੁੱਛ ਰਿਹਾ ਵਾਂ, ਤੁਹਾਡਾ ਨਹੀਂ। ਹਾਂਜੀ ਕੀ ਖਾਧਾ ਸੀ? ਇਹ ਜੀ ਖਾਂਦਾ ਤਾਂ ਕੁਛ ਵੀ ਨਹੀਂ, ਸਵੇਰ ਦੀ ਫੱਕ ਖਾ ਕੇ ਨਾ ਅਤੇ ਮੇਰੇ ਨਾਲ ਫੱਕ ਫੱਕ ਕਰ ਰਿਹਾ। ਗੱਲ ਤਾਂ ਮਾੜੀ ਆ, ਲੇਕਿਨ ਇਹ ਆ ਵੀ ਰਾਜ ਖਲੋ ਜਾਂਦਾ, ਅਗਰ ਇਹਦਾ ਮਾਲ ਲੱਦਿਆ ਉੱਥੇ ਮੈਂ ਡਿਲੀਵਰੀ ਦੇਣੀ, ਰਾਜ ਅੜੀ ਕਰਦਾ ਇੰਝ ਕਰਕੇ, ਸਾਰੇ ਪੀਪੇ ਸੁੱਟ ਦਿੱਤੇ ਸੜਕ 'ਚ, ਉਹ ਤਮਾਸ਼ਾ ਲੱਗਾ ਉੱਥੇ। ਹਲਕਾ ਹਲਕਾ ਟੈਂਪਰੇਚਰ ਵੀ ਆ। ਅੱਛਾ ਪੇਸ਼ੈਂਟ ਦਾ ਨਾ ਕੋਈ ਹਾਲਤ ਖਰਾਬ ਨਹੀਂ ਗੀ, ਕੀ ਕਰਦੇ ਹੋ ਤੁਸੀਂ ਜਦੋਂ ਮਸਲਨ ਚਲਾਉਂਦੇ ਹੋ ਇਹਨੂੰ? ਇਹਨੂੰ ਤੁਸੀਂ ਪੁੱਛੋ, ਹੁਣ ਤੁਹਾਡਾ ਤਾਂ ਵਾਕਫ ਆ, ਜਿੰਨੀ ਜਾਰੀ ਤੁਹਾਡੇ ਕੋਲ ਆ ਗਿਆ ਤੁਸੀਂ ਪੁੱਛੋ ਹੁਣ, ਮੈਂ ਤਾਂ ਪੁੱਛ ਪੁੱਛ ਅੱਗੇ ਆ, ਮੈਨੂੰ ਤਾਂ ਕੱਖ ਨਹੀਂ ਦੱਸਦਾ। ਨਹੀਂ ਹੁਣ ਜੋ ਸ਼ਰਮਿੰਦਾ ਖਲੋਤਾ ਅੱਗੇ, ਹਾਂ ਤੇ ਜੇ ਤੂੰ ਮਾਲਕ ਦੀ ਮੰਨ ਲੈ ਤਾਂ ਫੇਰ ਨਹੀਂ ਸਹੀ ਗੱਲ? ਆਹੋ ਵੀ ਤੂੰ ਵੀ ਰੋਟੀ ਖਾ, ਰੱਜ ਕੇ ਮੈਂ ਵੀ ਖਾਵਾਂ। ਉਹ ਭਾਈ ਉਹਨੇ ਤਾਂ ਪੱਠੇ ਖਾਣੇ ਆ, ਉਹਨੂੰ ਕਿਉਂ ਰੋਟੀ ਪਾਈ ਜਾਂਦਾ? ਹਾਂ ਤੂੰ ਵੀ ਰੱਜ ਕੇ ਪੱਠੇ ਖਾਵੇਂ। ਅੱਛਾ ਥੋੜ੍ਹਾ ਜਿਹਾ ਮੈਨੂੰ ਤੁਸੀਂ ਦੱਸੋ, ਹਾਂਜੀ ਕੋਈ ਨੋਰਮਲ ਹਾਲਤ ਨਹੀਂ ਲੱਗਦੀ ਦਿਮਾਗੀ ਨਾ, ਹੁੰਦਾ ਨਾ ਜਿਸ ਤਰ੍ਹਾਂ ਤੁਸੀਂ ਜਦੋਂ ਚਲਾਉਂਦੇ ਹੋ ਡਰਾਈਵ ਕਰਦੇ ਹੋ ਇਹਨੂੰ? ਡਰਾਈਵ ਨਹੀਂ ਜੀ, ਮੈਂ ਖੋਤੀ ਰੇੜੀ ਵਾਹੁੰਦਾ ਵਾਂ। ਅੱਛਾ ਜਦੋਂ ਤੁਸੀਂ ਖੋਤਾ ਰੇੜੀ ਵਾਹੁੰਦੇ ਹੋ, ਉਹ ਛਣਕਣਾ ਜਿਹੜਾ ਵਾ ਤੁਸੀਂ ਛਣ ਛਣ ਕਰਦੇ ਇਹਦੇ ਕੰਨ ਦੇ ਲਾਗੇ? ਕਰਦਾ ਜੀ। ਲਓ ਜੀ ਪੇਸ਼ੈਂਟ ਨੇ ਫਿਰ ਜ਼ਾਰੀ ਐਂਗਜ਼ਾਇਟੀ ਹੋਈ ਆ, ਦਿਮਾਗ ਉਹਦਾ ਖਰਾਬ ਹੋਇਆ ਵਿਚਾਰੇ ਦਾ, ਉਹ ਛਣ ਛਣ ਉਹਦੇ ਦਿਮਾਗ 'ਚ ਚੱਲ ਰਹੀ ਹੈ। ਅੱਛਾ ਜੀ। ਹਾਂਜੀ ਇਹ ਇਸ ਤਰ੍ਹਾਂ ਜਦੋਂ ਤੁਸੀਂ ਇਹਨੂੰ ਚਲਾਓਗੇ ਫਿਰ ਇਹਦੀ ਹਾਲਤ ਨਹੀਂ ਸਹੀ ਰਹੇਗੀ, ਨਹੀਂ ਖਾਏਗਾ ਨਹੀਂ ਕੁਛ, ਅੜਿੰਗੇਗਾ, ਬੋਲ ਕਰੇਗਾ ਇੰਝ ਕਰਕੇ। ਕਰਦਾ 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 ਜੀ, ਐਂ ਕਰਕੇ ਐਂ ਕਰਦਾ ਬੋਲ, ਮੇਰੇ ਛੋਟੇ ਆ ਨਾ ਇਹਦੇ ਵੱਡੇ ਆ, ਉਹ ਤਾਂ ਚੜ ਜਾਂਦਾ ਬੋਲੇ ਦਾ। ਦੰਦੀਆਂ ਚੜਾਉਂਦਾ ਤੁਹਾਨੂੰ? ਹਾਂਜੀ। ਹੈਂ ਮੈਨੂੰ ਕਾਹਦੇ ਲਈ ਚੜਾਉਣੀਆਂ? ਨਹੀਂ ਮਸਲਨ ਜਦੋਂ ਇਹ ਰਿਐਕਟ ਕਰਦਾ ਵਾ ਇਸ ਗੱਲ ਦਾ, ਰਿਐਕਟ ਕਰਦਾ ਤੇ ਇੰਝ ਮੱਖੀ ਇੰਝ ਕਰਦਾ ਇੰਝ ਇੰਝ ਇੰਝ, ਉਹ ਮੱਖੀ ਫਿਰ ਇਹ ਧੋਟ ਕੇ ਮੇਰੇ 'ਤੇ ਬਹਿ ਜਾਂਦੀ। ਸੋਟੀ ਕਿਹੜੀ ਰੱਖੀ ਤੁਸੀਂ ਇਹਦੇ ਵਾਸਤੇ? ਆਹ ਰੱਖੀ ਆ ਆਹ। ਨਹੀਂ ਦੇਖੋ ਨਾ ਬੁਰੀ ਗੱਲ ਆ, ਉਹਦੇ ਪੇਸ਼ੈਂਟ ਨੇ ਤੇ ਫਿਰ ਤੁਹਾਨੂੰ ਕੀ ਰਿਜ਼ਲਟ ਦੇਣਾ ਵਾ? ਕਿਉਂ ਜੀ? ਬੈਂਦ ਦੀ ਛੋਟੀ ਛੋਟੀ ਜੀ ਰੱਖੀ ਦੀ ਆ, ਤੁਸੀਂ ਤਾਂ ਰਜ਼ਾਈਆਂ ਭਰਨ ਵਾਲਾ ਸੋਟਾ ਲੈ ਕੇ ਉਹਦੇ ਦੁਆਲੇ ਹੋਏ ਹੋ, ਇੰਝ ਜਾਨਵਰ ਨੇ ਥੋੜ੍ਹਾ ਚੱਲਣਾ ਵਾ? ਨਹੀਂ ਤਾਂ ਕਿੱਦਾਂ ਚੱਲਣਾ ਫਿਰ ਇਹਨੇ, ਚੱਲਦਾ ਹੀ ਨਹੀਂ। ਮੈਂ ਪਿਆਰ ਨਾਲ ਸਮਝਾ ਲਿਆ, ਮੈਂ ਤਾਂ ਪੈਰੀ ਪਿਆ, ਮੈਂ ਤਾਂ ਕੰਨਾਂ 'ਚ ਗੱਲਾਂ ਕੀਤੀਆਂ, ਇਹਦੀ ਇੱਕ ਗੱਲ ਅਕਲ 'ਚ ਨਹੀਂ ਆਉਂਦੀ, ਇਹਨੇ ਖੋਤੇ ਦਾ ਖੋਤਾ ਹੀ ਰਹਿਣਾ ਗੋਗੇ। ਹੈਲੋ ਅੱਛਾ, ਮੈਂ ਵੀ ਇਹਦਾ ਪਿਆਰ ਨਾਲ ਨਾ ਗੋਗਾ ਹੀ ਰੱਖਿਆ। ਤੁਸੀਂ ਨਾ ਇੱਕ ਤਾਂ ਸਭ ਤੋਂ ਪਹਿਲਾਂ ਜਾ ਕੇ ਡੰਡਾ ਬਦਲਣਾ ਵਾ। ਅੱਛਾ ਜੀ। ਕੋਈ ਸੋਫਟ ਜੀ ਸੋਟੀ ਰੱਖਣੀ ਆ, ਤੁਸੀਂ ਐਡਾ ਵੱਡਾ ਡੰਡਾ ਰੱਖਿਆ ਵਾ, ਦੱਸੋ ਖੋਤਾ ਹੁਣ ਤੁਹਾਨੂੰ ਕੀ ਆਊਟਪੁੱਟ ਦੇਵੇ? ਹੈ ਉਹਨੇ ਤਾਂ ਰਾਹ 'ਚ ਖਲੋਣਾ ਹੀ ਆ, ਉਹਨੇ ਤਾਂ ਵਜ਼ਨ ਦੇ ਥੱਲੇ ਆ ਗਿਆ, ਜ਼ਰੂਰਤ ਤੋਂ ਜ਼ਿਆਦਾ ਤੁਸੀਂ ਵਜ਼ਨ ਰੱਖਿਆ। ਆਹ ਦੇਖੋ ਨਾ ਉਹਦੀਆਂ ਜੂਆਂ ਕੱਢੀਆਂ ਵਾ,
ਪਾਣੀ ਪਿੰਡੇ ਤੇ ਪੈਣ ਦਿੰਦਾ ਹੀ ਨਹੀਂ ਤੁਹਾਡੇ ਵਾਂਗੂ। ਸਾਡੇ ਵਾਂਗੂ ਕੀ ਮਤਲਬ? ਨਹੀਂ ਮੈਂ ਕਿਹਾ ਇਸ ਲਈ ਮੈਂ ਤੁਹਾਡੇ ਕੋਲ ਲੈ ਗਿਆ। ਚਲੋ ਦੇਖ ਲੈਂਦੇ ਹਾਂ, ਬਾਕੀ ਆਹ ਜ਼ਖਮ ਆ ਜੀ, ਆਹ ਜ਼ਖਮ ਦੀ ਵਜ੍ਹਾ ਤੋਂ ਨਾ ਇਹ ਥੋੜ੍ਹਾ ਕਰਦਾ ਇੰਜ, ਹੈਂਜੀ ਆਹ ਜ਼ਖਮ ਵੇਖ ਲਓ। ਮਾੜੀ ਮੋਟੀ ਕੋ ਅਕਲ ਹੋਵੇ ਉਹ ਵੀ ਕਿਸੇ ਦਾ ਜੰਮਿਆ ਵਾ ਤੇ ਤੁਸੀਂ ਉਹਨੂੰ ਖਿੱਚ ਖਿੱਚ ਕੇ ਸੋਟੇ ਮਾਰਦੇ ਹੋ, ਕੋਈ ਸ਼ਰਮ ਕਰ, ਤੂੰ ਚੰਗਾ ਭਲਾ ਸਿਆਣਾ ਬਹਿਣਾ ਬੰਦਾ ਵਾ ਤੇ ਮੈਂ ਬਚਪਨ ਤੋਂ ਪਾਲਿਆ ਇਹਨੂੰ, ਅੱਲਾ ਨੇ ਔਲਾਦ ਨਹੀਂ ਦਿੱਤੀ, ਮੈਂ ਇਹਨੂੰ ਵੱਡਾ ਮੁੰਡਾ ਸਮਝਿਆ, ਆਪਣਾ ਪੁੱਤ ਸਮਝਿਆ ਇਹਨੂੰ, ਮੈਂ ਇਹਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਾਉਣਾ ਚਾਹੁੰਦਾ, ਉਹ ਖੋਤੇ ਦਾ ਖੋਤਾ। ਓਏ ਹੈਲੋ, ਕਿਹਨੂੰ ਡਾਕਟਰ ਬਣਾਉਣਾ ਚਾਹੁੰਦਾ? ਨਹੀਂ ਜਦੋਂ ਇਹਨੇ ਗੱਲ ਹੀ ਨਹੀਂ ਮੰਨਣੀ ਕੋਈ, ਨਹੀਂ ਕਿਸ ਤਰ੍ਹਾਂ ਇਹ ਸਰਵਾਈਵ ਕਰੇਗਾ ਅੱਗੇ ਅੱਗੇ ਦੁਨੀਆ 'ਚ ਕਿੱਦਾਂ ਜਾਏਗਾ? ਨਹੀਂ ਉਹਨੇ ਵੱਡਾ ਹੋ ਕੇ ਅਫਸਰ ਬਣਨਾ ਕੋਈ। ਚਲੋ ਹੁਣ ਚੈੱਕ ਕਰੋ ਇਹਨੂੰ, ਉੱਠੋ ਤਾਂ ਸਹੀ ਜ਼ਰਾ। ਨਹੀਂ ਨਹੀਂ ਕੀ ਅਲਾਮਾਤ ਕੀ ਆ, ਕੀ ਕਰਦਾ ਵਾ, ਮੇਰੀ ਥੋੜ੍ਹੀ ਜਿਹੀ ਹਿਸਟਰੀ ਦੱਸੋ ਨਾ। ਅਤੇ ਪਹਿਲੇ ਮੈਂ ਕੀ ਤੁਹਾਨੂੰ ਇਹਦੀ ਸਟੋਰੀ ਸੁਣਾਈ ਆ, ਇਹਨੂੰ ਮੈਂ ਇਨਸਾਨ ਔਰ ਗਧਾ ਫਿਲਮ ਵਿਖਾ ਬੈਠਾ, ਉਦੋਂ ਦਾ ਨਾ ਇਹ ਸਹੀ ਨਹੀਂ ਹੋ ਰਿਹਾ। ਅਤੇ ਵਿਖਾਈ ਘਰ ਹੀ ਹੋਣੀ ਆ, ਗਧਾ ਇਹ ਅਤੇ ਇਨਸਾਨ ਤੂੰ। ਨਹੀਂ ਨਹੀਂ ਰੰਗੀਲਾ ਸਾਹਿਬ, ਰੰਗੀਲਾ ਸਾਹਿਬ ਸਾਡੇ ਪਾਕਿਸਤਾਨ ਦੇ ਕਿੱਡੇ ਵਧੀਆ ਫਨਕਾਰ ਸੀਗੇ। ਕਿੰਨੇ ਵਜੇ ਸੁਬਾਹ ਉੱਠਦਾ ਹੈ? ਹੈਂਜੀ ਸੁਬਾਹ ਕਿੰਨੇ ਵਜੇ ਉੱਠਦਾ ਵਾ? ਇਹ ਸਾਰਿਆਂ ਨੂੰ ਉਠਾਉਂਦਾ ਸਵੇਰੇ ਐਂ ਕਰਕੇ। ਤੂੰ ਕੇ ਏ ਉਹ ਦਵਾਈ ਨਾ ਬਦਲਦੀ ਯਾਰ, ਪਿਛਲੀ ਵਾਰੀ ਵੀ ਤੂੰ ਆ ਉਹ ਟੈਸਨ ਦੀ ਦਵਾਈ ਨਦੀਮ ਨੂੰ ਦੇਤੀ ਸੀ, ਉਹ ਟੈਸਨ ਕੰਮ 'ਤੇ ਜਾਂਦਾ, ਨਦੀਮ ਭੌਂਕਦਾ ਫਿਰਦਾ। ਹੁਣ ਚੇਂਜ ਹੋ ਗਈ ਸੀ ਉਹ ਦਵਾਈ, ਚੇਂਜ ਹੋ ਗਈ ਸੀ। ਇੱਕ ਮਿੰਟ ਦਾ ਮੈਂ ਚੈੱਕ। ਵੇਖੋ ਜਰਾ, ਵੇਖੋ ਤੁਹਾਡੀ ਮਿਹਰਬਾਨੀ, ਮੈਂ ਯਕੀਨ ਕਰ ਕਿਸ ਦੇਣੀ ਆ ਮੋਟਰਸਾਈਕਲ ਦੀ, ਇਹ ਜਾਂਦਾ ਹੀ ਨਹੀਂ, ਖੋਤੀ ਰੇੜੀ 'ਚ ਜੋੜਨਾ ਵਾ ਦੌੜ ਜਾਂਦਾ ਵਿੱਚੋਂ। ਕਿਸ 'ਤੇ ਇਹਨੇ ਦੇਣ ਜਾਣਾ ਵਾ, ਜਾਂਦਾ ਕਿਉਂ ਨਹੀਂ ਹੈ? ਬਸ ਐਸਾ ਦੇਵੇ ਕੋਈ, ਮਤਲਬ ਇਹਨੂੰ ਬੁਖਾਰ ਵੀ ਨਾ ਚੜੇ, ਖਾਂਸੀ ਵੀ ਨਾ ਆਵੇ, ਅਤੇ ਆਪਣਾ ਆਰਾਮ ਦੇ ਨਾਲ ਦਾ। ਇਹ ਕੀ ਗੱਲ, ਖੋਤੇ 'ਤੇ ਦੋ ਹਿੱਸੇ ਕਰਨ ਲੱਗੇ ਹੋ? ਹੈਂ ਫਜ਼ੀਕ ਹੀ ਨਹੀਂ ਵਧੀ, ਉਹਦੀ ਖੁਰਾਕ ਨਹੀਂ ਅੱਛੀ ਜਿੰਨੀ ਉਹਦੀ ਖੁਰਾਕ। ਮੈਂ ਲੂਸਣ ਪਾਉਂਦਾ ਇਹਨੂੰ, ਉਹਨੂੰ ਜਵੀ ਪਾਉਂਦਾ ਵਾ, ਚੋਕਰ ਪਾਉਂਦਾ ਉਹਨੂੰ, ਮੈਂ ਤਾਂ ਆਪ ਰੋਟੀ ਘੱਟ ਖਾਂਦਾ, ਉਹਨੂੰ ਬਹੁਤੀ ਖਵਾਉਂਦਾ। ਜਿੰਨੀ ਉਹਦੀ ਏਜ ਆ, ਉਹਦੀ ਗਰੋਥ ਹੀ ਨਹੀਂ ਹੋਈ, ਉਹਨੂੰ ਤਾਂ ਐਂ ਸ਼ੇਰ ਬੱਬਰ ਹੋਣਾ ਚਾਹੀਦਾ ਖੋਤੇ ਨੂੰ। ਉਹ ਬਾਈ ਮੈਂ ਖੋਤੇ ਦੀ ਗੱਲ ਕਰ ਰਿਹਾ, ਹੋਰ ਤੁਹਾਡੀ ਥੋੜ੍ਹੀ ਕਰ ਰਿਹਾ ਮੈਂ ਗੱਲ। ਸਾਹਿਬ ਮੈਂ ਯਕੀਨ ਕਰੋ ਅੱਕ ਕੇ ਤੁਹਾਡੇ ਕੋਲ ਆਇਆ, ਇਹ ਕੌੜੀ ਦਵਾਈ ਨਹੀਂ ਜੇ ਖਾਂਦਾ। ਆ ਦੇਖੋ ਨਾ ਕੀ ਗੱਲ, ਤੁਸੀਂ ਨਾਪ ਕਾਹਦਾ? ਮੈਂ ਕਹਿੰਦਾ ਖੋਤੇ ਨੂੰ ਨਵਾਂ ਸੂਟ ਲੈ ਕੇ ਦੇ ਰਹੇ ਹੋ। ਦੇਖੋ ਕੰਨ ਵੀ ਗਰੋਥ ਨਹੀਂ ਕਰ ਸਕੇ, ਲੈਬਰਾ ਜਿੰਨੇ ਕੰਨ ਹੋਣੇ ਚਾਹੀਦੇ ਹੁਣ ਉਹਨੂੰ ਇਹਦੇ। ਉਹ 5000 ਦੇ ਨੋਟ ਵਰਗਾ ਕੰਨ ਹੋਇਆ, ਹੁਣ ਕਿੱਡਾ ਕੁ ਹੋਰ ਵੱਡਾ ਹੋ ਜਾਣਾ। ਏਜ ਕਿੰਨੀ, ਕਿੰਨੇ ਸਾਲ ਦਾ? ਇਹ ਚੌਥੇ ਸਾਲ ਲੱਗਾ ਅਜੇ। ਚੌਥੇ ਸਾਲ, ਸਾਲ ਗਿਰਿਆ ਹੁਣ ਡੀ ਉਹਦੀ ਵੀ ਚੌਥੇ ਸਾਲ ਲੱਗਾ, ਚਾਰ ਸਾਲ ਏਜ। ਹਾਂਜੀ ਚਲੋ ਪੇਸ਼ੈਂਟ ਨੂੰ ਮੈਂ ਥੋੜ੍ਹਾ ਜਿਹਾ ਮੈਂ ਚੈੱਕਅਪ ਕਰਦਾ ਇਹਦਾ। ਕਰੋ ਜੀ ਕਰੋ, ਲੇਕਿਨ ਆਹ ਫੜੋ ਤੁਸੀਂ, ਇਹ ਤੁਸੀਂ ਫੜਨਾ। ਇਹ ਬਸ ਕੰਮ 'ਤੇ ਜਾਵੇ ਮੇਰੇ ਨਾਲ ਨਾ, ਮੈਨੂੰ ਇਹਦੇ ਨਾਲ ਪਿਆਰ ਬਹੁਤ ਆ ਡਾਕਟਰ ਸਾਹਿਬ। ਰੇਸ਼ਾ ਲੱਗਦੀ ਰੇਸ਼ਾ ਪੇਸ਼ੈਂਟ ਨੂੰ ਨਾ ਡਾਕਟਰ ਸਾਹਿਬ। ਹਾਂਜੀ ਹਾਂਜੀ, ਇਹ ਤੁਸੀਂ ਨਾ ਆਹ ਟੂਟੀ ਜੀ ਮੇਰੇ 'ਤੇ ਲਾਈ ਆ, ਹੈਂ ਤੁਹਾਨੂੰ ਤਾਂ ਰੇਸ਼ਾ ਹੈ ਹੀ ਆ। ਅੱਛਾ ਇੱਧਰ ਚਲੀ ਗਈ ਆ, ਇੱਧਰ ਲਓ ਜੀ। ਕੀ ਚਿੱਟਾ ਮੋਤੀਆ ਵੀ ਆਇਆ ਉਹਦੇ 'ਤੇ? ਉਹ ਤੁਹਾਡੇ ਕੋਟ ਦਾ ਸ਼ੇਡ ਪੈ ਰਿਹਾ, ਚਿੱਟਾ ਮੋਤੀਆ ਇਹਨੂੰ ਕਿੱਥੋਂ ਉਤਰ? ਹੁਣ ਮੈਂ ਅੱਖਾਂ ਬਣਵਾਵਾਂ ਪਹਿਲੇ ਖੋਤੇ ਦੀਆਂ? ਲਓ ਜੀ ਸਾਹ ਹੀ ਨਹੀਂ ਆ ਰਿਹਾ ਖੋਤੇ ਨੂੰ। ਮੈਂ ਕਿਹਾ ਜੀ ਆ ਤੁਸੀਂ ਕੰਨਾਂ ਨੂੰ ਨਹੀਂ ਲਾਈ, ਸਾਹ ਆ ਰਿਹਾ ਖੋਤੇ ਨੂੰ, ਤੁਹਾਨੂੰ ਨਹੀਂ ਆ ਰਿਹਾ? ਹੈਂ ਮਤਲਬ ਤੁਸੀਂ ਵੀ ਡੰਗਰਾਂ ਦੀ ਦਵਾਈ ਦੇਖਦੇ ਇਹਦੇ ਨਾਲ ਡੰਗਰ ਹੀ ਹੋ ਗਏ ਹੋ। ਇਹ ਐਨੀਮਲ ਡਾਕਟਰ, ਐਨੀਮਲ ਕਹਿੰਦੇ ਇਹਨੂੰ ਜੀ? ਹਾਂ ਐਨੀਮਲ ਡਾਕਟਰ, ਐਨੀਮਲ ਹਸਬੈਂਡਰੀ ਆ ਸਾਡਾ ਐਕਚੁਅਲ ਡਿਪਾਰਟਮੈਂਟ। ਹਾਂਜੀ ਥੋੜ੍ਹਾ ਜਿਹਾ ਤਰਾ ਕੇ ਦਿਖਾਓ ਜ਼ਰਾ ਇਹਨੂੰ। ਆਓ ਜੀ, ਤੁਸੀਂ ਵੀ ਨਾਲ ਨਾਲ ਟੁਰੋਗੇ?
ਆ ਦੇਖੋ ਨਾ ਘਾਹ ਖਾਂਦਾ ਘਾਹ ਘਾਹ ਉਹ ਖੋਤੇ ਨਾਲ ਯਾਰੀ ਲਾਏਗਾ ਤਾਂ ਘਾਹ ਹੀ ਖਾਣਾ ਆ ਦੇਖੋ ਚਲੋ ਦੇਖੋ ਚੱਕਰ ਆ ਜਾਣਗੇ ਮਰੀਜ਼ ਨੂੰ ਇੰਜ ਨਾ ਘੁਮਾਓ ਤੁਸੀਂ ਆਹ ਰੱਸੀ ਰੁੱਸੀ ਪਾਓ ਨਾ ਤੁਸੀਂ ਵੀ ਤਾਂ ਆਹ ਦੇਖੋ ਨਾ ਕਿਹੜੀ ਚੁੰਨੀ ਪਾਈ ਆ ਦੁਪੱਟਿਆਂ ਦੀ ਛਾਂ ਕਾਲੀ ਅਤੇ ਤੁਸੀਂ ਆਹ ਪਾਈ ਹੈ ਉਹ ਡਾਕਟਰ ਸਾਹਿਬ ਉਹ ਘਰ 'ਚ ਰੱਸੀਆਂ ਬਹੁਤ ਤੜਾਉਂਦਾ ਮੈਂ ਕੀ ਕਰਾਂ ਆਹ ਦੁਪੱਟੇ ਦੀ ਲਾਜ ਰੱਖੀ ਮੇਰੇ ਪੈਰਾਂ 'ਤੇ ਦੁਪੱਟਾ ਰੱਖਿਆ ਤਾਂ ਨਹੀਂ ਹੁਣ ਜਾਂਦਾ ਕਿਸੇ ਪਾਸੇ ਹੁਣ ਖਲੋ ਜਾ ਹੁਣ ਆ ਗਿਆ ਤੇਰਾ ਤੇਰਾ ਕੁਛ ਲੱਗਦਾ ਆ ਗਿਆ ਹੈਲੋ ਬੈਠੋ ਯਾਰ ਆਹ ਕਲੀਨਿਕ ਤੋਂ ਤਾਂ ਪੇਸ਼ੈਂਟ ਨੂੰ ਪਰੇ ਕਰੋ ਸਾਰਾ ਕਲੀਨਿਕ ਹੀ ਮੰਨ ਲਿਆ ਉਹਨਾਂ ਨੇ ਮੇਰਾ ਓਏ ਗੋਗੇ ਇੱਧਰ ਆ ਜਾ ਇੱਧਰ ਹੈਲੋ ਨਹੀਂ ਨਹੀਂ ਤੁਸੀਂ ਤਾਂ ਬੈਠੋ ਉਹਦਾ ਨਾਂ ਬਦਲ ਫਿਰ ਨਾ ਇਹ ਮੈਨੂੰ ਝਾਕਾ ਪੈਂਦਾ ਵਾ ਜਦੋਂ ਗੋਗਾ ਆਉਂਦਾ ਉਹਨੂੰ ਮੈਂ ਪਿਆਰ ਨਾਲ ਰੱਖਿਆ ਗੋਗਾ ਮੈਂ ਗਿਆ ਵੇਖ ਨਾ ਗੋਗਾ ਖੋਤਾ ਇਹ ਇੱਕ ਬਰਾਬਰ ਤੁਹਾਡਾ ਸ਼ੁਰੂ ਤੋਂ ਇਹੀ ਕਾਰੋਬਾਰ ਆ ਇਸ ਇਹੀ ਮੇਰਾ ਤਾਂ ਦਾਦਾ ਵੀ ਪਹਿਲੇ ਰੇਹੜੀ ਚਲਾਉਂਦਾ ਸੀ ਫਿਰ ਮੇਰਾ ਜਿਹੜਾ ਪੜਦਾਦਾ ਉਹ ਗੱਡਾਂ ਚਲਾਉਂਦਾ ਸੀ ਗੱਡਾਂ ਨਹੀਂ ਹੁੰਦੀਆਂ ਗੱਡਾਂ ਜਿਹਦੇ 'ਤੇ ਪਾਰਟੀਸ਼ਨ 'ਚ ਆਏ ਹਾਂ ਉੱਧਰੋਂ ਅਸੀਂ ਅੰਮ੍ਰਿਤਸਰ ਤੋਂ ਆਹਾ ਅਤੇ ਉਦੋਂ ਗੱਡਾਂ 'ਤੇ ਆਏ ਹਾਂ ਸਾਰੇ ਠੀਕ ਆ ਉਹ ਗੱਡ ਦੇ ਉੱਤੇ ਦੇਖਿਆ ਜਦੋਂ ਬੋਲਦ ਦੇ ਉੱਤੇ ਇੱਕ ਬੱਚਾ ਬੈਠਾ ਇੰਜ ਕਰਕੇ ਐਂ ਆ ਉਹ ਕੌਣ ਸੀ ਉਹ ਮੇਰਾ ਤਾਇਆ ਸੀ ਤਾਇਆ ਹੁਣ ਕਿੱਥੇ ਆ ਹੁਣ ਤਾਇਆ ਪੁਰਬਾਸ਼ ਹੋ ਗਿਆ ਜੀ ਦਰਅਸਲ ਨਾ ਖੋਤੇ ਨੂੰ ਬਿਮਾਰੀ ਬਹੁਤ ਜ਼ਬਰਦਸਤ ਭੈੜੀ ਲੱਗੀ ਹੋਈ ਹੈ ਇਹਨੂੰ ਲੱਗਣੀ ਆ ਡ੍ਰਿਪ ਅਤੇ ਤੁਸੀਂ ਉੱਠ ਕੇ ਨਾ ਇੱਥੇ ਮੇਜ਼ 'ਤੇ ਲੰਮੇ ਪਾਓ ਇਹਨੂੰ ਕਿਹਨੂੰ ਇੱਧਰ ਖੋਤੇ ਨੂੰ ਮੈਂ ਕਿੱਦਾਂ ਲੰਮਿਆਂ ਪਾਵਾਂ ਜੀ ਕਿਉਂ ਜੀ ਕੀ ਕਿੰਨੇ ਪਾਉਣਾ ਉਹ ਡਾਕਟਰ ਫੜੇ ਇਹਨੂੰ ਨਹੀਂ ਤੁਸੀਂ ਡਾਕਟਰ ਤੁਸੀਂ ਉਹਨੂੰ ਅਥਨੀਜ਼ੀਆ ਦਿਓ ਜੀ ਕਿਹੜੀ ਬੇਹੋਸ਼ ਦੀ ਦਵਾਈ ਹੁੰਦੀ ਅਥਨੀਜ਼ੀਆ ਦਵਾਂ ਉਹ ਅੱਗੇ ਮੈਨੂੰ ਸਨੀਜ਼ੀਆ ਕਰ ਦੇਵੇ ਦੰਦਾਂ ਨਾਲ ਨਹੀਂ ਐਵੇਂ ਹੁਣੇ ਬੇਹੋਸ਼ ਹੋ ਜਾਣਾ ਤੁਸੀਂ ਹੱਥ ਅੱਗੇ ਕਰੋ ਉਹਨੇ ਸੁੰਘਣਾ ਤਾਂ ਗਿਆ ਲਟਾਓ ਇੱਥੇ ਮੇਜ਼ 'ਤੇ ਮੈਂ ਕਿੱਦਾਂ ਲਟਾਵਾਂ ਮੈਂ ਕਿੱਦਾਂ ਲਟਾਵਾਂ ਜਿੱਦਾਂ ਤੂੰ ਲਿਟਦਾ ਆਪ ਉਦੋਂ ਇੱਦਾਂ ਡਾਕਟਰ ਸਾਹਿਬ ਮੈਂ ਮੇਰੇ ਕਹਿਣ 'ਤੇ ਲਿਟਦਾ ਹੁੰਦਾ ਤਾਂ ਮੈਂ ਤੇਰੇ ਕੋਲ ਹੀ ਲਿਆਉਣਾ ਸੀ ਚੁੱਕ ਕੇ ਲੈ ਆ ਮਰੀਜ਼ ਨੂੰ ਮੈਂ ਪੂਰਾ ਪਿੰਡ ਨਾਲ ਲੈ ਆਉਂਦਾ ਤੂੰ ਦੋ ਚਾਰ ਨੇ ਕਬਜ਼ਾ ਲੈਣਾ ਕਲੀਨਿਕ ਦਾ ਤੂੰ ਦੋ ਚਾਰ ਬੰਦੇ 'ਤੇ ਲਿਆ ਅਟੈਂਡੈਂਟ 'ਤੇ ਲਿਆ ਉੱਥੇ ਨਹੀਂ ਮੈਂ ਹੁਣ ਐਡੇ ਖੋਤੇ ਨੂੰ ਕਿੱਦਾਂ ਵੀ ਚੁੱਕ ਕੇ ਲੰਮਿਆਂ ਪਾ ਲਿਆ ਐਡਾ ਇਹਨੇ ਦੋ ਵਾਰੀ ਮੈਂ ਇਹਨੂੰ ਲੰਮਿਆਂ ਪਾਉਣਾ ਕਹਿੰਦੇ ਮੈਨੂੰ ਲੰਮਿਆਂ ਪਾ ਲਿਆ ਨਹੀਂ ਜਦੋਂ ਪਾਲਿਆ ਉਦੋਂ ਨਹੀਂ ਤੈਨੂੰ ਪਤਾ ਲੱਗਾ ਖੋਤੇ ਹੋਰ ਕਿਨੇ ਉੱਠ ਕੇ ਇਹਨੂੰ ਪਾ ਲੰਮੇ ਓਏ ਪੈ ਜਾ ਇਹਦੇ 'ਚ ਤੇਰੀ ਵੀ ਇੱਜ਼ਤ ਆ ਅਤੇ ਮੇਰੀ ਵੀ ਇੱਜ਼ਤ ਆ ਅਤੇ ਡਾਕਟਰ ਦੀ ਵੀ ਪੈ ਜਾ ਲੰਮਿਆਂ ਆ ਬੇ ਮੈਂ ਤੇਰੇ ਪੈਰੀ ਪੈਂਦਾ ਉਹ ਮੇਰੇ ਆ ਗੋਗਿਆ ਪੈ ਜਾ ਇੱਧਰ ਡਾਕਟਰ ਆ ਤੇ ਮੈਂ ਹੁਣ ਉਹਦਾ ਨਾ ਹੀ ਬਲਦੀਆ ਜੇ ਲਿਖਾਇਆ ਤੇ ਮੈਂ ਕੀ ਕਵਾਂ ਉਹਨੂੰ ਗੋਗਾ ਇੱਕੋ ਹੀ ਆ ਦੁਨੀਆ ਤੇ ਉਹਦਾ ਕੋਈ ਨਾਮ ਹੋ ਮੇਰੇ ਹੁੰਦਿਆਂ ਤੇ ਨਾ ਕਵੋ ਇਹ ਉਹ ਤੇਰੇ ਅੱਗੇ ਸਿਰ ਸੁੱਟ ਕੇ ਬੈਠਾ ਲੱਗਦਾ ਕਿ ਤੇਰਾ ਕੋਈ ਸ਼ਰਮਿੰਦਾ ਹੋ ਰਿਹਾ ਤੇਰੇ ਕੋਲ ਯਾਰ ਮੈਨੂੰ ਤੇ ਹੈਰਾਨਗੀ ਤੂੰ ਇਕੱਲਾ ਆ ਗਿਆ ਵਾ ਇਹਨੂੰ ਐਡਮਿਟ ਕਰਨਾ ਵਾ ਰਾਤ ਇਹਦੇ ਕੋਲੋਂ ਕਿੰਨੇ ਰਹਿਣਾ ਵਾ ਸੁਬਾ ਫਿਰ ਤੁਹਾਨੂੰ ਕਿੰਨੇ ਇਹਦੇ ਕੋਲੋਂ ਰਹਿਣਾ ਨਾਸ਼ਤਾ ਕਿੰਨੇ ਲਿਆਉਣਾ ਵਾ ਦੋ ਤਿੰਨ ਦਿਨ ਲੱਗਣੇ ਆ ਪੇਸ਼ੈਂਟ ਨੂੰ ਇੱਥੇ ਨਾ ਇੱਥੇ ਰਹਿਣਾ ਹਾਂਜੀ ਤੁਸੀਂ ਰਾਤ ਕੱਟੋਗੇ ਇੱਕ ਜਣਾ ਤੁਹਾਨੂੰ ਛੱਡੇਗਾ ਫਿਰ ਅਗਲੇ ਦਿਨ ਕੋਈ ਰੋਟੀ ਲੈ ਕੇ ਆਏਗਾ ਤੇ ਫਿਰ ਇੰਜ ਕਰਕੇ ਤਿੰਨ ਦਿਨ ਇੱਥੇ ਰਹਿਣਾ ਇਹਨਾਂ ਨੂੰ ਠੀਕ ਤੇ ਹੋ ਜਾਏਗਾ ਨਾ ਮੈਂ ਕਹਿੰਦਾ ਇਹ ਘੋੜੇ ਵਰਗਾ ਹੋ ਜਾਏਗਾ ਲੇਕਿਨ ਥੋੜ੍ਹੀ ਜਿਹੀ ਇਹਤਿਆਤ ਕਰਨੀ ਉੱਥਾ ਘੋੜੇ ਵਰਗਾ ਕਿੱਦਾਂ ਹੋ ਜਾਊਗਾ ਤੂੰ ਗੱਲ ਕਰਨ ਵਾਲੀ ਕਰੋ ਡਾਕਟਰ ਸਾਹਿਬ ਮਿਸਾਲ ਹੁੰਦੀ ਆ ਤੁਹਾਡੇ ਜ਼ਿਹਨ 'ਚ ਨਾ ਖੋਤੇ ਘੋੜੇ ਨਹੀਂ ਜਾ ਰਹੇ ਤੁਸੀਂ ਦਰਅਸਲ ਨਾ ਇਹਨੂੰ ਨਾ ਮੈਂ ਮੈਡੀਸਨ ਵੀ ਤੁਹਾਨੂੰ ਲਿਖ ਦਿੰਦਾ ਵਾਂ ਇੱਕ ਤਾਂ ਜ਼ਿਆਦਾ ਵਜ਼ਨ ਨਹੀਂ ਲੱਦਣਾ ਇਹਦੇ 'ਤੇ ਠੀਕ ਆ ਜੀ ਸਿਰ 'ਤੇ ਦੁਪੱਟਾ ਲਾਇਆ ਤੇਰਾ ਸਹੁਰਾ ਹੈਲੋ ਥੱਲੇ ਕਾਰੀ ਆ ਰਹੇ ਜ਼ਿਆਦਾ ਵਜ਼ਨ ਨਹੀਂ ਲੱਦਣਾ ਤਾਜੇ ਪੱਠੇ ਕਰਵਾਉਣੇ ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਮਰੀਜ਼ ਐਂਡ 'ਤੇ ਲਾਗਰ ਹੋ ਜਾਂਦਾ ਵਾ ਉਦੋਂ ਪੇਸ਼ੈਂਟ ਨੂੰ ਤੁਸੀਂ ਸਾਡੇ ਕੋਲ ਲਿਆਉਂਦੇ ਹੋ ਜਦੋਂ ਵੀ ਪੇਸ਼ੈਂਟ ਮਾੜੀ ਜਿਹੀ ਵੀ ਅੱਖ ਉੱਖ ਬੰਦ ਕਰੇ ਜਾਂ ਕੋਈ ਮਸਲਾ ਫੌਰੀ ਲੈ ਕੇ ਆਓ ਜਿਹੜਾ ਪੇਟੈਂਟ ਡਾਕਟਰ ਨਾ ਅਸੀਂ ਐਨੀਮਲ ਹਸਬੈਂਡਰੀ ਮੈਂ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਆ ਇਹ ਵੈਟਨਰੀ ਦਾ ਕੋਰਸ ਜਿਹੜਾ ਵਾ ਸਭ ਮਾਫੀ ਚਾਹੁੰਦੇ ਹਾਂ ਜੀ ਮੈਂ ਕਹਿੰਦਾ ਸੀ ਅੱਜ ਜਾਂਦੇ ਹਾਂ ਕੱਲ੍ਹ ਜਾਂਦੇ ਹਾਂ ਕੱਲ੍ਹ ਦਮ ਕਰਾਇਆ ਦੋ ਵਾਰੀ ਹਾਂਜੀ ਦਮ ਕਰਾਇਆ ਬਾਬੇ ਬੋਤਲ ਸਾਈਂ ਕੋ ਇਹ ਜ਼ਖਮ ਵਾਲਾ ਕਿਹੜਾ ਦਮ ਹੁੰਦਾ ਜੀ
ਉਹ ਕਹਿੰਦੇ ਆ ਵੀ ਆ ਦਮ ਕਰਨਗੇ ਇਨਸ਼ਾਲਾ। ਉਹ ਕੰਨਾਂ 'ਚ ਉਹਨੇ ਫੂਕਾਂ ਵੀ ਮਾਰੀਆਂ ਦੋ ਵਾਰੀ, ਘੜੀ ਦੀ ਘੜੀ ਠੀਕ ਹੋਇਆ ਫਿਰ ਉੱਦਾਂ ਹੀ। ਚਲੋ ਮੈਂ ਤੁਹਾਨੂੰ ਇਹਦੀ ਮੈਡੀਸਨ ਲਿਖ ਦਿੰਦਾ ਵਾਂ ਅਤੇ ਖਾਣੀ ਕਾਹਦੇ ਨਾਲ? ਇਹਦੇ ਨਾਲ ਬਹਿ ਕੇ ਇਹਦੇ ਦੁੱਧ ਨਾ ਚਾਹ ਨਾਲ ਜਿਸ ਪੁੱਛ ਲਿਓ ਮਰੀਜ਼ ਨੂੰ ਜੋ ਉਹਦਾ ਦਿਲ ਕਰੇ, ਸਪਰੈਡ ਨਾ ਖਵਾ ਦਿਓ ਭਾਵੇਂ ਨਾਲ। ਕਈ ਮਰੀਜ਼ ਰਿਹਾ ਸਪਰੈਡ ਨਾਲ ਵੀ ਠੀਕ ਹੋ ਜਾਂਦਾ। ਹੁਣ ਕਾਹਦੇ ਨਾਲ ਖਾਣੀ ਉਹ ਦਵਾਈ, ਉਹ ਹੁਣ ਤਾਂ ਬੈਠਾ ਹੀ ਉੱਥੇ ਘਰ ਜਾ ਕੇ। ਉਹ ਗੋਗਾ ਮੈਂ ਵਾਂ ਭਾਈ, ਇਹਦਾ ਕੋਈ ਹੋਰ ਨਾਂ ਰੱਖ, ਡਾਕਟਰ ਗੋਗਾ ਪਿੰਡ 'ਚ ਮਸ਼ਹੂਰ ਜੀ ਦੇ ਇਹ ਆ ਨਾ ਇੱਥੇ ਗੋਗਾ, ਤੁਸੀਂ ਆਪਣਾ ਨਾਂ ਖੋਤਾ ਰੱਖ ਲਓ। ਬੜਾ ਲੈਨੂੰ ਨਾ ਤੁਸੀਂ, ਮੈਂ ਮੈਡੀਸਨ ਲਿਖ ਦਿੰਦਾ ਵਾਂ। ਅੱਛਾ ਜੀ, ਲਿੱਦ ਬਹੁਤ ਕਰਦਾ ਲਿੱਦ। ਓਹੋ ਯਾਰ ਹੋਇਆ ਤੇਰੇ 'ਤੇ ਕਰਦੀ। ਮੇਨ ਜਿਹੜੀ ਮੇਨ ਇਫੈਕਟ ਜਿਹੜਾ ਸਾਈਡ ਇਫੈਕਟ ਆ ਹੁਣ ਦੱਸ ਰਹੇ ਹੋ? ਨਹੀਂ ਉਹ ਮੈਂ ਹੁਣ ਹੌਲੀ ਹੌਲੀ ਦੱਸਣਾ ਸਾਰਾ ਕੁਛ। ਲਿੱਦ ਕਰਦਾ? ਕਰਦਾ ਜੀ, ਬਹੁਤ ਕਰਦਾ, ਦਿਹਾੜੀ 6-6 ਵਾਰੀ ਲਿੱਦ ਕਰਦਾ। ਸਮੈਲ ਜ਼ਿਆਦਾ ਆਉਂਦੀ ਉਹਦੇ 'ਚੋਂ? ਚਲ ਛੱਡੋ ਇਸ ਗੱਲ ਨੂੰ। ਅੱਛਾ ਜੀ, ਆਉਂਦੀ ਹੋਣੀ ਆ। ਭਾਵੇਂ ਲਿੱਦ 'ਚੋਂ ਸਮੈਲ ਹੀ ਆਉਣੀ ਆ, ਹੋਰ ਉਹਦੇ 'ਚੋਂ ਡਾਲਰ ਆਉਣੇ ਆ। ਚਲੋ ਮੈਂ ਇਹ ਤੁਹਾਨੂੰ ਨਾ ਇੱਕ ਪੱਲੀ ਲਿਖ ਦਿੰਦਾ ਵਾਂ ਇਹਦੇ ਵਾਸਤੇ। ਹਾਂਜੀ, ਪੱਲੀ ਲਿਖ ਦਿੰਦਾ ਵਾਂ। ਉਹ ਅੱਜ ਕੱਲ੍ਹ ਵੈਸੇ ਤਾਂ ਪੱਲੀਆਂ ਨਾ ਰੂਟੀਨ 'ਚ ਸ਼ਾਰਟ ਵਾ, ਉਹ ਜ਼ਿਆਦਾ ਵਿਕ ਰਹੀਆਂ ਵਾ। ਕਿਹੜੀ ਕੰਪਨੀ ਦੀ ਪੱਲੀ ਲੈਣੀ? ਕੰਪਨੀ ਜਿਹੜੀ ਮੇਨ ਅਥੈਂਟਿਕ ਕੰਪਨੀ ਆ ਉਹ ਤਾਂ ਸ਼ਾਰਟ ਆ। ਤੁਸੀਂ ਕਿਸੇ ਵੀ ਪੱਲੀ ਲੈ ਲੈਣਾ ਹੋਰ ਫਾਰਮੂਲੇ 'ਚ ਵੀ, ਨੁਸਖਾ ਭਾਵੇਂ ਉਹ ਹੀ ਹੋਵੇ। ਅੱਛਾ ਜੀ, ਲੇਕਿਨ ਬ੍ਰਾਂਡ ਜੇ ਬਦਲ ਜਾਵੇ ਪੱਲੀ ਦਾ, ਉਹ ਲਾਉਣੀ ਆ ਤੁਸੀਂ ਪਿੱਛੇ ਬੰਨ ਦੇਣੀ ਪੱਲੀ ਇਹਦੇ। ਅਗਰ ਪੱਲੀ ਨਾ ਲੱਭੇ ਤਾਂ ਸ਼ੋਪਰ ਲਾ ਦਈਏ ਪਿੱਛੇ, ਸ਼ੋਪਰ? ਨਾ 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 ਨਾ, ਸ਼ਾਪਰ ਨਹੀਂ ਲਾਉਣਾ, ਕਿਉਂ? ਗੌਰਮੈਂਟ ਨੇ ਬੰਦ ਕੀਤਾ ਵਾ ਸ਼ਾਪਰ। ਗੌਰਮੈਂਟ ਸ਼ੋਪਰ ਬੰਦ ਕਰਨ ਦੀ ਇਹਦੀ ਲਿੱਦ ਨਹੀਂ ਬੰਦ ਕਰ ਸਕਦੇ। ਸ਼ਾਪਰ ਜੇ ਨਾ ਲਿੱਦ ਵਗ ਜਾਂਦੀ ਆ ਉਹ ਫਿਰ ਸਾਈਡ ਇਫੈਕਟ ਟੈਟਨਸ ਉਹਦੇ ਨਾਲ ਬਣਦੀ, ਤੁਹਾਨੂੰ ਪਤਾ ਇਸ ਗੱਲ ਦਾ? ਤੁਸੀਂ ਪਿੰਡਾਂ 'ਚੋਂ ਉੱਠ ਕੇ ਆ ਜਾਂਦੇ ਹੋ, ਪਹਿਲਾਂ ਇਹ ਦੇਖਿਆ ਵੀ ਕਰੋ ਵੀ ਮਰੀਜ਼ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਹੁਣ ਐਂਡ ਹੋ ਗਿਆ, ਹੁਣ ਆ ਗਿਆ, ਤੁਸੀਂ ਲੈ ਮੈਂ ਰੱਖਿਆ ਜਿੱਥੇ ਲਿੱਦ ਕਰਦਾ, ਮੈਂ ਚੁੱਕ ਕੇ ਸਾਈਡ 'ਤੇ ਕਰ ਦਿੰਦਾ। ਮੈਂ ਕਦੀ ਸੜਕ 'ਚ ਪਈ ਨਹੀਂ ਰਹਿਣ ਦਿੱਤੀ, ਸ਼ੋਪ ਮੋਟਰਸਾਈਕਲ ਵਾਲਾ ਉੱਥੋਂ ਵੱਜਦਾ, ਕੋਈ ਬੰਦਾ ਡਿੱਗ ਪੈਂਦਾ। ਆਹ ਪਿਛਲੇ ਕਮਰੇ 'ਚ ਰੱਖੋ ਜਦੋਂ ਲਿੱਦ ਜ਼ਿਆਦਾ ਹੋ ਜਾਏ। ਉਹ ਮੈਂ ਸਪਲਾਈ ਕਰਨੀ ਆ ਕਿਤੇ, ਮੈਂ ਕਿੱਥੇ ਰੱਖਾਂ? ਨਹੀਂ ਨਹੀਂ, ਇੱਕੋ ਵਾਰੀ ਸੁੱਟੋ ਨਾ। ਹੁਣ ਹੁਣ ਸੁਣ ਲਓ, ਸੁਣ ਲਾ, ਹੁਣ ਨਾਲ ਹੀ ਅੱਖਾਂ ਬੰਦ ਕਰੀ ਜਾਂਦਾ ਗੋਗੇ, ਕਿੰਨੀ ਸਖਤੀ ਤੇਰੇ 'ਤੇ। ਆ ਤੇਰਾ ਪਿਓ ਜੋ ਕਹਿਣ ਦਿਆ, ਗੌਰ ਨਾਲ ਸੁਣ। ਇਹਦਾ ਪਿਓ ਉਹ ਕਹਿੰਦੇ ਨਹੀਂ ਵੀ ਔਖੇ ਟਾਈਮ 'ਤੇ ਖੋਤੇ ਨੂੰ ਵੀ ਪਿਓ ਕਹਿ ਲਈਦਾ? ਅਤੇ ਤੂੰ ਕਹਿ ਮੈਨੂੰ ਕੋਈ ਘਵਾਉਣ ਡਿਆ, ਆਪ ਕਹਿ ਲੈ ਉਹਨੂੰ। ਅੱਛਾ ਜੀ, ਦਵਾਈ ਦੇਣੀ ਆ? ਦਵਾਈ ਦੇਣੀ ਆ, ਇੱਕ ਇੱਕ ਮੈਂ ਇੱਕ ਇਹ ਮੈਡੀਸਨ ਜਿਹੜੀ ਆ ਨਾ, ਹਾਂਜੀ, ਇਹ ਤੁਹਾਨੂੰ ਮਿਲ ਜਾਏਗੀ, ਇਹ ਲਓ। ਤੁਹਾਡੇ ਕੋਲ ਨਹੀਂ ਪਈ ਕੋਈ? ਅਤੇ ਤੁਸੀਂ ਇੱਥੇ ਕੁਛ ਦਿਓ। ਇੱਕ ਤੁਹਾਨੂੰ ਮੈਂ ਰੱਸਾ ਵੀ ਲਿਖ ਕੇ ਦਿੰਦਾ ਵਾ ਨਾ, ਤੁਸੀਂ ਆਹ ਜਿਹੜਾ ਨਾ ਅਨਾਰਕਲੀਓਂ ਲਿਆ ਰੱਸਾ ਇਹਦੇ ਲਈ, ਇਹ ਤੁਸੀਂ ਨਹੀਂ। ਮੈਂ ਡਾਈ ਕਰਾਇਆ। ਹੈਂਜੀ? ਡਾਈ ਕਰਾਇਆ ਰੱਸਾ। ਫੰਕਸ਼ਨ ਇਹ ਕਰਦਾ ਖੋਤਾ, ਇੱਕ ਕਲਰ ਦੇ ਰੱਸੇ 'ਚ ਨਾ ਰਹਿੰਦਾ ਨਹੀਂ। ਤੁਸੀਂ ਉਹਦੀਆਂ ਰਿਕੁਆਇਰਮੈਂਟ ਤਾਂ ਪੂਰੀਆਂ ਕਰੋ ਨਾ ਵਿਚਾਰੇ ਦੀਆਂ। ਉਹ ਸਿਰ ਸੁੱਟ ਕੇ ਅੱਖ ਨਹੀਂ ਪੁੱਟਣ ਡਿਆ, ਸ਼ਰਮਿੰਦਾ ਖਲੋਤਾ ਵਾ ਹੁਣ ਮੇਰੇ ਸਾਹਮਣੇ। ਬਾਹਰ ਆ, ਇੱਕ ਜਗ੍ਹਾ 'ਤੇ ਦੋ ਗੋਗੇ ਨਹੀਂ ਰਹਿ ਸਕਦੇ। ਅਸਲ 'ਚ ਗੱਲ ਪਤਾ ਕੀ ਆ, ਮੈਂ ਇਹਨੂੰ ਲਾ ਦਿੱਤੀ ਸਭ, ਮੈਂ ਈਦ 'ਤੇ ਨਵਾਂ ਸੂਟ ਆਪ ਬਾਅਦ ਲੈਣਾ, ਪਹਿਲੇ ਇਹਨੂੰ ਝਾਂਜਰਾਂ ਲੈ ਕੇ ਦੇਣਾ, ਇਹਨੂੰ ਨਵੀਂ ਗਾਨੀ ਲੈ ਕੇ ਦੇਣੀ। ਈਦ 'ਤੇ ਨੱਚਣਾ ਹੁੰਦਾ ਵਾ ਹੈਂ, ਅਤੇ ਇਹਦੀਆਂ ਝਾਂਜਰਾਂ ਉਹਨੂੰ ਨਵਾਓ ਧਵਾਓ, ਦੇਖੋ ਏੜੀਆਂ ਉਹਦੀਆਂ ਚੈੱਕ ਕਰਿਆ ਕਰੋ, ਕੋਈ ਕਿੱਲ ਤਾਂ ਨਹੀਂ ਲੱਗਦਾ ਇਹਦੇ ਨਾਲ, ਏੜੀਆਂ ਖਰਾਬ ਹੋ ਜਾਂਦੀਆਂ, ਲੱਤਾਂ ਵੱਢਣੀਆਂ ਪੈਂਦੀਆਂ ਵਾ ਖੋਤੇ ਦਾ। ਮੈਂ ਫਿਰ ਉਹ ਕੀ ਹੁੰਦਾ, ਪੈਡੀ ਕੇਅਰ ਅਤੇ ਮੈਡੀ ਕੇਅਰ ਉਹ ਕਰਾ ਦਿੰਦਾ? ਨਹੀਂ ਨਹੀਂ, ਉਹ ਤਾਂ ਖੈਰ ਹੋਰ ਸਿਲਸਿਲਾ ਵਾ, ਤੁਸੀਂ ਚੈੱਕਅਪ ਕਰਨਾ ਹਫ਼ਤੇ ਬਾਅਦ। ਓਕੇ, ਇਹ ਸਾਰਾ ਦੇਖ ਕੇ ਤੁਸੀਂ ਫਿਰ ਇੱਕ ਦਫ਼ਾ ਮੈਨੂੰ ਕੋਈ ਚੈੱਕ ਕਰਾਉਣਾ ਆ ਕੇ। ਅੱਛਾ ਜੀ, ਅਤੇ ਇਹਨੂੰ ਹੁਣ ਹੁਣ ਫਿਰ ਜੋੜਨਾ, ਜਾ ਕੇ ਜੋੜ ਲਵਾਂ? ਇਹ ਤੁਹਾਡੇ ਕੋਲ ਰਹਿੰਦਾ ਵਾ, ਇਹਨੂੰ ਲੂਸਣ ਲਾਸਣ ਪਾਓ, ਲੇਕਿਨ ਪ੍ਰੇਜ਼ ਕਰਾਓ। ਪ੍ਰੇਜ਼ ਕੀ ਆ ਜੀ? ਪ੍ਰੇਜ਼ ਦਾ ਇਹ ਆ ਵੀ ਜ਼ਿਆਦਾ ਵਜ਼ਨ ਨਹੀਂ ਲੱਦਣਾ। ਅੱਛਾ ਜੀ, ਪੌੜੀਆਂ ਨਾ ਚੜੇ। ਹਾਂ ਹਾਂਜੀ, ਪੌੜੀਆਂ ਨਾ ਚੜੇ। ਅੱਛਾ, ਅਤੇ ਸਿਰਹਾਣਾ ਡਬਲ ਰੱਖੇ ਆਪਣੇ।
ਪੇਸ਼ੈਂਟ ਦੀ ਰਿਕੁਆਇਰਮੈਂਟ ਵਾ, ਉਹਨੂੰ ਜਿੰਨੀ ਦੇਰ ਐਨਜ਼ਾਇਟੀ ਤੋਂ ਬਾਹਰ ਨਹੀਂ ਨਾ ਹੋਏਗਾ, ਯਾਨੀ ਕਿ ਆਰਾਮ ਚਾਹੀਦਾ, ਉਹ ਆਰਾਮ ਚਾਹੀਦਾ, ਇਹਦੇ ਲਾਗੇ ਸ਼ੋਰ ਨਹੀਂ ਕਰਨਾ। ਇਹਨੇ ਕਿਤਾਬ ਲਿਖਣੀ, ਇਹਦੇ ਲਾਗੇ ਸ਼ੋਰ ਨਹੀਂ ਕਰਨਾ। ਹਾਂ ਤੂੰ ਫਿਲਮ ਲਿਖ ਦਿਆ, ਕੋ ਸੱਯਦ ਨੂਰ ਨਾਲ ਇਹਦੀ ਪਾਰਟਨਰਸ਼ਿਪ ਆ। ਐਨਜ਼ਾਇਟੀ ਹੋ ਗਈ ਉਹਨੂੰ ਨਾ, ਜਿਵੇਂ ਕੋਈ ਹਾਦਸਾ ਹੋਇਆ ਵਾ ਅਤੇ ਉਹਨੂੰ ਹੁਣ ਯਾਦ ਨਹੀਂ ਆ ਰਿਹਾ, ਮੈਮਰੀ ਲੋਸ ਹੋ ਗਈ ਆ ਉਹਦੀ, ਸਮਝ ਜਾਣਾ। ਇਹਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਸੀਗਾ। ਇਹ ਤਾਂ ਤੁਸੀਂ ਬੜੀ ਅੱਛੀ ਗੱਲ ਆ, ਤੁਸੀਂ ਫਿਰ ਵੀ ਟਾਈਮ ਨਾਲ ਆ ਰਹੇ ਹੋ। ਪੇਸ਼ੈਂਟ ਹੌਲੀ ਹੌਲੀ ਨਾ ਕੌਮਿਕ ਦੀ ਤਰਫ ਜਾ ਰਿਹਾ ਸੀ। ਕੌਮੇ 'ਚ ਚਲਾ ਜਾਣਾ ਸੀ, ਕੌਮੇ 'ਚ ਚਲੇ ਜਾਣਾ ਸੀ। ਫਿਰ ਨਾ ਤੁਸੀਂ ਇਹਦੇ ਕੋਲ ਗੱਲ ਅਗਲੀ ਪੁੱਛ ਸਕਦੇ, ਨਾ ਪਿਛਲੀ, ਨਾ ਕੋਈ ਵਸੀਅਤ, ਨਾ ਕੋਈ ਗੱਲ ਨਾ ਬਾਤ। 2 ਸਾਲ 3 ਸਾਲ ਤੁਹਾਡੇ ਕੌਮੇ 'ਚ ਲੰਘ ਜਾਣੇ ਸੀ, ਸਮਝ ਜਾਣਾ। ਇਹਦਾ ਦੁੱਖ ਮੇਰੇ ਕੋਲ ਵੇਖਿਆ ਨਹੀਂ ਜਾਂਦਾ ਗੋਗੇ ਦਾ। ਉਹ ਉੱਧਰ ਵੀ ਕਹੋ ਨਾ, ਹੱਥ ਉੱਧਰ ਕਰੋ, ਇਹਦਾ ਹੀ ਗੋਗੇ ਦਾ। ਅਤੇ ਹੁਣ ਫਿਰ ਲੈ ਜਾਵਾਂ ਮੈਂ? ਹੈਂਜੀ ਲੈ ਜਾਵਾਂ। ਨਹੀਂ ਨਹੀਂ ਡ੍ਰਿਪ 'ਤੇ ਲਵਾਓ ਨਾ। ਉਹ ਡ੍ਰਿਪ ਮੈਂ ਕਿੱਦਾਂ ਲਾਵਾਂ ਉਹਨੂੰ? ਮੈਂ ਤੁਸੀਂ ਲਾਉਣੀ ਡ੍ਰਿਪ ਕਿ ਮੈਂ? ਮੇਰੇ ਕੋਲ ਡ੍ਰਿਪ ਆ। ਤੁਸੀਂ ਪੇਸ਼ੈਂਟ ਨੂੰ ਸਟ੍ਰੈਚਰ 'ਤੇ ਤਾਂ ਲਟਾਓ ਨਾ। ਉਹ ਕਿਹੜੇ ਸਟ੍ਰੈਚਰ 'ਤੇ? ਮੈਂ ਕਿੱਦਾਂ ਲੰਮੇ ਪਾ ਦਿਆਂ ਉਹਨੂੰ? ਚਲੋ ਫੜੋ ਫਿਰ, ਉੱਠੋ ਉੱਠੋ, ਫੜੋ ਇਹਨੂੰ। ਯਾਰ ਤੁਹਾਡੇ ਪਿੰਡ ਵਾਲਿਆਂ ਦੀ ਨਾ ਇਹੀ ਮੁਸੀਬਤ ਆ ਕਿ ਸਾਨੂੰ ਡਾਕਟਰ ਨੂੰ ਆਪ ਹੈਲਪ ਕਰਨੀ ਪੈਂਦੀ ਆ। ਫੜੋ ਤੁਸੀਂ, ਪਾਓ ਇਹਦੇ ਜਿਸ ਤਰ੍ਹਾਂ ਵੀ ਇਹਨੂੰ। ਚੱਲ ਹਟ। ਓ